ਲੋ ਜੀ, ਹੋਇਆ ਇਸ ਤਰ੍ਹਾਂ ਕਿ ਇੱਕ ਸਹੁਰਾ ਆਪਣੇ ਜਵਾਈ ਨੂੰ ਕੁੱਟੀ ਜਾ ਰਿਹਾ ਸੀ। ਕਿਸੇ ਨੇ ਪੁੱਛਿਆ ਵੀ ਕਿਉਂ ਕੁੱਟ ਰਿਹਾ? ਉਹ ਕਹਿੰਦਾ ਮੈਂ ਆਪਣੇ ਜਵਾਈ ਨੂੰ ਹਸਪਤਾਲ ਵਿੱਚੋਂ ਇਹ ਮੈਸੇਜ ਭੇਜਿਆ ਕਿ ਵਧਾਈ ਹੋਵੇ, ਤੂੰ ਪਿਓ ਬਣ ਗਿਆ। ਉਹਨੇ ਉਹੀ ਮੈਸੇਜ ਉਸੇ ਤਰ੍ਹਾਂ ਹੀ ਆਪਣੇ ਸਾਰੇ ਦੋਸਤਾਂ ਨੂੰ ਭੇਜ ਦਿੱਤਾ। ਇੱਕ ਦੋਸਤ ਆਪਣੇ ਦੋਸਤ ਨੂੰ ਪੁੱਛਦਾ, ਜੇ ਤੇਰੀ ਪਤਨੀ ਨੂੰ ਭੂਤ ਲੈ ਜਾਵੇ ਤਾਂ ਕੀ ਕਰੇ? ਕਹਿੰਦਾ ਮੈਂ ਕੀ ਕਰਨਾ, ਗਲਤੀ ਭੂਤ ਦੀ ਹੈ, ਆਪੇ ਭੁਗਤੇਗਾ। ਇੱਕ ਆਦਮੀ ਆਪਣੇ ਬਾਸ ਨੂੰ ਕਹਿੰਦਾ, ਸਰ ਜੀ ਮੇਰਾ ਵਿਆਹ ਹੋ ਗਿਆ ਤੇ ਮੇਰੀ ਤਨਖਾਹ ਵਧਾ ਦਿਓ। ਤੇ ਉਹਦਾ ਬਾਸ ਕਹਿੰਦਾ, ਦੇਖ ਬਈ, ਫੈਕਟਰੀ ਤੋਂ ਬਾਹਰ ਜਿਹੜੇ ਹਾਦਸੇ ਜਾਂ ਦੁਰਘਟਨਾਵਾਂ ਹੁੰਦੀਆਂ ਨੇ ਉਹਦੇ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਇੱਕ ਮੁੰਡੇ ਦਾ ਵਿਆਹ ਹੋਇਆ ਤੇ ਚਾਚੀ ਆ ਕੇ ਉਹਨੂੰ ਪੁੱਛਦੀ, ਤੇਰਾ ਵਿਆਹ ਹੋ ਗਿਆ, ਹੁਣ ਤੂੰ ਕੀ ਕਰ ਰਿਹਾ? ਤਾਂ ਉਹ ਕਹਿੰਦਾ, ਚਾਚੀ ਹੁਣ ਮੈਂ ਅਫਸੋਸ ਕਰ ਰਿਹਾ।